किन्ने लोग मेरे को डेली आते हैं, वो क्यों आने, क्योंकि उन्होंने पता है भी आह घर है, इतने रहा, यह फोटो खिंचा लगा, सू मिल भी लो जे तुम बहुत चंगे से, बहुत सियाने से, तुम्हें की किया पिछे बताने। अच्छा भाई, नाल काम के नाल नाल गाने आते रहे गाने, मेरे गाने तो मैं जिंदगी भर नहीं। काफ़ी जने मैनू लगातार रिक्वेस्ट कर रहे थे कि तुम जिहड़ा सिद्धू मूसेवाले का एक नवा इंटरव्यू आया कांग्रेस ज्वाइन होने तो बाद रिएक्शन बनाओ, एंड फाइनली वी गॉट दिस, एंड आप जिहड़ा अज रिएक्शन बनावांगे। दो तीन गल्लां कि मैनू नाराजगी क्यों सी, मैं भी फैन रहा, फैन हाँ भी, मतलब उहदी सिंगिंग का फैन हाँ मैं सिद्धू भाई दे, ते लाइक जिदा इन्होंने पहला दो दिन पहला इंटरव्यू च कांग्रेस ज्वाइन करने तो पहला इन्होंने कहा कि मैं पॉलिटिक्स विच आउण दा कोई इरादा नहीं, वो चीज़ अजीब लगी सी। दूजी गल, इन्होंने कांग्रेस ही क्यों ज्वाइन की, वो गल थोड़ी अजीब लगी सी। ते ए दो तीन गल्लां सीगियां जिदे करके थोड़ी बहुत डिसअपॉइंटमेंट हुई सी, बट उस तो बाद मैं इन्हां दा लाइव देखिया सी, उहदे विच बाई ने कुछ गल्लां क्लीयर कीतियां, सारा कुछ एक्सप्लेन नहीं हो पाया, सारे आंसर्स नहीं मिल पाए, हो सकता अज की वीडियो आप कुछ देखिए तो आपको वो चीज़ देखने मिल जाए, ठीक है। सो बाकी एक गल है कि इन्हें करियर की करियर का एंड करके फिर नहीं कांग्रेस ज्वाइन की, मतलब कि पॉलिटिक्स में आए, क्योंकि कहा जा रहा कि उन्होंने मानसा अपना जिहड़ा पिंड है, जिदा उन्होंने गाणियां भी हमेशा किया, तो उन्होंने अगे लैके आना, काफ़ी विकास करना लोगों का, करके उन्होंने जी पॉलिटिक्स ज्वाइन की है। वीडियो देख दें, उस तो पहला मेक श्योर यू हिट द सबसक्राइब बटन, ठीक है, आ जाओ देख। हेडफोन वाले माड़ा बोलना, मैं किसी माड़ा नहीं बोलना, बस मैं यही गल कहना भी कई बार आप टू अर्ली हो जाने जज करने वास्ते किसी भी चीज़ लिखना, तो पहला यार तुम देखो है ना, मैं नहीं कहना भी मैं कोई मेरा कोई ना मेरी टूमा नहीं लैनिया, कोई मैं माड़ा कह दूगा या कोई कुछ कह दूगा, ठीक है यार, साढ़े लोग दसणगे थोड़ा भी की है, साढ़े पिंड पता मैं कहो जहाँ, सारी दुनिया को पता, बाकी किसी के गेर जो कोई गिरदा हों तो अजू सारी दुनिया धरती थले होंगी है ना, तो कोई इशू वाली गल नहीं, परमात्मा जी मेरा बड़िया दुआवां ने सारे। भाई एक परसनल सवाल आ, कोई दबाव तो नहीं है, कोई प्रेसर तो नहीं किसी भी तरह का, कोई जान के दिक्कत होंगी है, क्योंकि असं कदों देखते हैं ना जो थोड़े फैन कितने देखते हैं उन्होंने ऐ लगता भी यार गलत हो गया कुछ ना कुछ यार। मैं तुम्हें सब तो मेन गल दस दें कि लोगों के मन में असल में की है, तो जी लोगों के गल च लाजमी गल आई है कि जेडे पांच छे परचे हुए हुए बई तो वो निकलन करके कहें इन्होंने जी कांग्रेस ज्वाइन की, मतलब बड़े लोग ये गल्ला कर रहे हैं, ठीक है, सच की है वह आप नहीं पता, जस्ट वॉच द वीडियो टिल द एंड। ओके दबाव नहीं है यार, ये दबाव नहीं है, पर एक दबाव तो घट भी नहीं है, तुम्हें यह नहीं पता यार, मैं तीन साल हो गए इतने इंडिया है ना, इतने की प्रेशर है, इतने लोग की कुछ करते हैं है ना, प्ले आउट करने वास्ते किसी बंद है ना, जो साडे वर्गे नाल इहो जिहियां चीज़ां हो सकदियां तां दूजे नाल पता नहीं रब जाने की कुछ हुंदा होगा ना, यार ये कोई कल्ली मेरी कहानी नहीं, मैं आपके रोने धोने जो ही जावां भी आए आए है ना, पर कसर कोई नहीं छड़ता कोई इत्थे है ना, सो तुहानूं किसी नाल लड़न खातर किसी ना किसी पासे तां होना ही पैंदा, ठीक है ना, तो बहुत कुछ बहुत चीज़ा ने जिहड़ियां मैं इत्थे अजे बोल के नहीं दस सकदा, पर जदों मैं दसूँगा तो थोड़ियाँ आप सारे अखा खोलन भी यार, हाँ अखा ये गलत है ऑलरेडी भी, पता क्यों, क्योंकि नित कोई ना कोई नवी वीडियो वायरल होंगी है, तुम दिलरोज़ वाला मामला जरूर सुनिया होना लुधियाने का, छोटी जी एक मासूम बच्ची ने उहदे गवांडन ने मूँह च मिट्टी भर के गला घुट के मार के दब के आ गए, मतलब एहो जे इंसान नू अपने आ जिहड़ी हुण पॉलिटिक्स है ना, तुसीं देखियो कि इहो जे इह केस तां सामने आ गया, इदां दे बहुत ज़्यादा केस हुंदे आ, ते जिहड़ा मुलजिम हुंदा उह बरी हो जांदा, उहनूं कोई फांसी नहीं, कोई सज़ा नहीं, कोई उम्र कैद नहीं, कुछ नहीं, फिलहाल तां मेरे ख्याल जिहड़े इहो जे लोग कम करदे उहनां नूं सिद्धी फांसी होनी चाहीदी है, ठीक है। बई एक बई दे अगे भी देखिया सी कि नौजवान कहिंदे वी पॉलिटिक्स विच आउणे चाहीदे आ, पर मेरे ख्याल नौजवान जदों पॉलिटिक्स विच आउणगे ना तां उहनां नूं इदां दे फैसले लैणे चाहीदे आ उह जे मुलजमां दे खिलाफ है ना, कि कैंडल मार्च करन नाल कोई फायदा नहीं हुंदा, मैं देखिया तुसीं कैंडल मार्च करदे आ उन्होंने भी बहुत किए आ, पर असल मज़ा उदों आना जो चौंक च फड़ के उन्होंने फांसी दिती जाए, तो लोगों से डर पैदा हो कि इदां दा कुछ करांगे तो आ हल होगा। जिवें माता होरां नाल गल कर रहे, जिवें माता जी कांग्रेस ज्वाइन कर ली, कहिंदे जी कांग्रेस असीं हुण नहीं करी, असीं शुरू तो कांग्रेस दे विच आ, उह तां तुसीं उदों कह सकते हो भी असीं हुण करी होवे, असीं पहली कांग्रेस दे विच आ, कहिंदे दूजा मैं सवाल माता नूं पुछिआ, मां माता जी कोई दिमाग ते, कहिंदे असीं शुरू तो इह चलदे आ रहे हां, तीन चार साल तो असीं इह चलदे आ रहे हां, आदत बण गई सानूं तां हुण इक लोकां दा कहिणा गल गल पता की गल है, गल कांग्रेस ज्वाइन करन दी नहीं जां गल कुछ होर नहीं, गल है गलत नूं गलत ते सही नूं सही कहण दी, इह सारिआं च हिम्मत नहीं हुंदी है ना, मैनू गल कह रहे थे भी बई तेरा 70,000 फॉलोअर घट गया, तेरा घट गया यार,
ਛੱਡਦੇ ਆ ਲੋਕ ਮੈਨੂੰ ਪਤਾ ਜਦੋਂ ਤੁਸੀਂ ਕੋਈ ਵੀ ਬੱਕਰੀ ਲੇਨ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰੋਗੇ ਨਾ ਆਪਦਾ ਰਸਤਾ ਛੱਡ ਕੇ ਸਵਾਦ ਤਾਂ ਹੁੰਦਾ ਜੇ ਸਾਰਾ ਕੁਛ ਕਰ ਕੁਰ ਕੇ ਜਦੋਂ ਮੈਂ ਫਲੋਪ ਹੋ ਗਿਆ ਹੁੰਦਾ ਮੈਂ ਫਿਰ ਕਹਿੰਦਾ ਯਾਰ ਵੀ ਹੁਣ ਵਿਹਲੇ ਹੋ ਗਏ ਹੁਣ ਚੱਲ ਆਪਾਂ ਇੱਧਰ ਨੂੰ ਚੱਲ ਪੈਣਾ ਢੰਗ ਢੰਗ ਗੱਡੀ 'ਚ ਅਰ ਕਰਨਾ ਮੈਂ ਇਹਦੇ ਨਾਲ ਸਾਰਾ ਕੁਛ ਸਿਸਟਮ ਹੈਗਾ ਨਾ ਯਾਰ ਅਸ ਮੈਂ ਉਸ ਟਾਈਮ ਦੇ ਵਿੱਚ ਹਿੰਮਤ ਕੀਤੀ ਹੈ ਜਦੋਂ ਐਨ ਜਮ੍ਹਾਂ ਮੈਨੂੰ ਘੱਟੋ ਘੱਟ ਕਰੋੜ ਕਰੋੜ ਰੁਪਈਆ ਇੱਕ ਸ਼ੋਅ ਦਾ ਮਿਲਦਾ ਹੈ ਨਾ ਅਤੇ ਇਹ ਅਤੇ ਮੇਰੇ ਨਾਲੋਂ ਮੈਨੂੰ ਪਤਾ ਮੈਨੂੰ ਕਿੰਨੇ ਬੰਦੇ ਟੁੱਟੇ ਆ ਮੇਰੇ ਨਾਲ ਮੈਨੂੰ ਵੀ ਪਤਾ ਕਿੰਨੇ ਬੰਦੇ ਟੁੱਟੇ ਆ ਪਰ ਯਾਰ ਕਿਸੇ ਦਾ ਭਲਾ ਕਰਨ ਲਈ ਉਹ ਪਰਮਾਤਮਾ ਦੀ ਦਰਗਾਹ 'ਚ ਹਰਾ ਹੁੰਦਾ ਠੀਕ ਹੈ ਜੋ ਮੈਂ ਕਰੂੰਗਾ ਜਾਂ ਜੋ ਮੇਰੇ ਤੋਂ ਵਿਧੀ ਬਣਾਈ ਹੈ ਪਰਮਾਤਮਾ ਨੇ ਜਾਂ ਜੋ ਮੇਰੇ ਹੱਥੋਂ ਲਿਖਿਆ ਜਾਂ ਜੋ ਮੈਂ ਪਹਿਲਾਂ ਕੀਤਾ ਉਹ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਉਹ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਹਰ ਹੈ ਹੈ ਨਾ ਅਤੇ ਜਦੋਂ ਉਹ ਹੋਊਗਾ ਤਾਂ ਉਹ ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਕੌਣ ਸਹੀ ਸੀ ਅਤੇ ਕੌਣ ਗਲਤ ਸੀ ਬਾਈ ਮੇਰੇ ਨਾ ਕੁਝ ਕੁ ਲੋਕਾਂ ਨੇ ਸਪੈਸ਼ਲੀ ਕਿਹਾ ਕਹਿੰਦੇ ਬਾਈ ਨਾਲ ਗੱਲ ਹੋਊਗੀ ਤਾਂ ਇੱਕ ਪੁੱਛੋ ਵੀ ਸਹੀ ਚੱਲ ਰਿਹਾ ਸੀ ਪੈਸਾ ਸ਼ੋਹਰਤ ਸਭ ਕੁਛ ਆ ਇੱਕ ਅਲੱਗ ਟਰੈਕ ਕਿਉਂ ਅਪਣਾਉਣਾ ਪੈ ਗਿਆ ਚੱਕਰ ਕਾਰਨ ਐਸਾ ਕੀ ਹੋ ਗਿਆ ਅਲੱਗ ਟਰੈਕ ਵੀਰੇ ਅਲੱਗ ਟਰੈਕ ਤੁਹਾਨੂੰ ਮੈਂ ਦੱਸਦਾ ਤਿੰਨ ਚਾਰ ਰੀਜ਼ਨ ਨੇ ਹੁਣ ਇੱਥੇ ਕਿੰਨੇ ਬੰਦੇ ਆਏ ਹੁਣ ਤੁਸੀਂ ਆਹ ਦੇਖਿਆ ਅਸੀਂ ਇਕੱਠੇ ਖੜ੍ਹੇ ਹਾਂ ਸਾਰੇ ਹੈ ਨਾ ਕਿੰਨੀਆਂ ਮਾਤਾਵਾਂ ਆਈਆਂ ਹੈ ਨਾ ਕਿੰਨੇ ਬਜ਼ੁਰਗ ਆਏ ਇੱਕ ਕੁੜੀ ਆਈ ਵਿਚਾਰੀ ਜਿਹੜੀ ਮੰਦਬੁੱਧੀ ਸੀ ਹੈ ਨਾ ਜੀ ਯਾਰ ਇਹੋ ਜਿਹੇ ਪਤਾ ਹੀ ਨਹੀਂ ਕਿੰਨੇ ਕੁ ਲੋਕ ਮੇਰੇ ਕੋਲ ਡੇਲੀ ਆਉਂਦੇ ਆ ਉਹ ਕਿਉਂ ਆਉਂਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਵੀ ਆਹ ਘਰ ਹੈ ਇਹਦਾ ਇਹ ਇੱਥੇ ਰਹਿੰਦਾ ਇਹ ਫੋਟੋ ਖਿਚਾ ਲੈਂਦਾ ਸਾਨੂੰ ਮਿਲ ਵੀ ਲਓ ਜੇ ਮਿਲ ਲਿਆ ਤਾਂ ਸ਼ਾਇਦ ਸਾਡਾ ਕਿਤੇ ਨਾ ਕਿਤੇ ਦਾ ਇਹਨੂੰ ਲੋਕ ਜਾਣਦੇ ਨੇ ਸਾਡਾ ਕੰਮ ਵੀ ਕਰਵਾ ਦਿਉ ਪਰ ਹਮੇਸ਼ਾ ਇਹ ਪੋਸੀਬਲ ਨਹੀਂ ਹੁੰਦਾ ਵੀ ਹਮੇਸ਼ਾ ਹੀ ਜੇ ਮੈਂ ਕੋਈ ਮੈਨੂੰ ਕੋਲ ਕੋਈ ਬੰਦਾ ਆਵੇ ਤਾਂ ਮੈਂ ਉਹਦਾ ਕਿਸੇ ਨੂੰ ਕਹਿ ਰਿਹਾ ਵੀ ਬਾਈ ਯਾਰ ਇਹਦਾ ਕਰਦੇ ਅਗਲਾ ਨਹੀਂ ਕਰਦਾ ਹੈ ਨਾ ਇੱਕ ਰੀਜ਼ਨ ਤਾਂ ਇਹ ਹੈ ਨਾ ਵੀ ਯਾਰ ਚਲੋ ਕੁਛ ਨਾ ਕੁਛ ਜੇ ਆਪਾਂ ਕਰਾਂਗੇ ਹੈ ਨਾ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਰਹਿ ਕੇ ਸਿਸਟਮ ਨੂੰ ਚੇਂਜ ਕਰ ਸਕਦੇ ਹਾਂ ਹੈ ਨਾ ਕਿਸੇ ਨਾ ਕਿਸੇ ਆਬਾਦੀ 'ਤੇ ਚਾਹੀਦੇ ਹਾਂ ਕਿਸੇ ਨਾ ਕਿਸੇ ਪੁਜੀਸ਼ਨ 'ਤੇ ਚਾਹੀਦੇ ਹਾਂ ਜਿੱਥੇ ਕਿਸੇ ਨੂੰ ਫੋਨ ਕਰਕੇ ਕਹਿ ਰਹੇ ਹਾਂ ਵੀ ਫਲਾਨਾ ਬੋਲਦਾ ਆਹ ਮੇਰੇ ਬੰਦੇ ਨੇ ਇਹਨਾਂ ਦਾ ਕੰਮ ਕਰ ਦੂਜੀ ਗੱਲ ਇਹ ਹੈ ਦੂਜੀ ਗੱਲ ਤੁਹਾਨੂੰ ਮੈਂ ਦੱਸਦਾ ਵੀ ਪੁਆਇੰਟ ਸਹੀ ਹੈ ਮੈਂ 2018-2019 ਸਤੰਬਰ ਦੇ ਵਿੱਚ ਇੱਥੇ ਇੰਡੀਆ ਆ ਗਿਆ ਸੀ ਹੈ ਨਾ ਕਿਸੇ ਨੂੰ ਨਹੀਂ ਸੀ ਪਤਾ ਵੀ ਇਹਨੇ ਕੀ ਕਰਨਾ ਕੀ ਨਹੀਂ ਕਰਨਾ ਨਾ ਮੈਨੂੰ ਵੀ ਨਹੀਂ ਸੀ ਪਤਾ ਵੀ ਇੱਥੇ ਕਿਹੋ ਜਿਹੀ ਦੁਨੀਆਦਾਰੀ ਹੈ ਪਰ ਇੱਥੇ ਜੇ ਕੋਈ ਬੰਦਾ ਆਮ ਕੋਈ ਚਾਰ ਪੈਸੇ ਕਮਾ ਰਿਹਾ ਜਾਂ ਸਕਸੈਸਫੁਲ ਹੋ ਰਿਹਾ ਉੱਥੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਇਕੱਲੀਆਂ ਪੋਲੀਟੀਕਲ ਪਾਰਟੀਆਂ ਦਾ ਨਹੀਂ ਪੁਲਿਸ ਦਾ ਸਾਰੇ ਚੀਜ਼ਾਂ ਦਾ ਹਰੇਕ ਬੰਦਾ ਕੋਸ਼ਿਸ਼ ਕਰਦਾ ਵੀ ਯਾਰ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜੇਬ 'ਚ ਪਾਇਆ ਜਾਵੇ ਅਤੇ ਇਹਨੂੰ ਵਰਤਿਆ ਜਾਵੇ ਠੀਕ ਹੈ ਜੇ ਅਸੀਂ ਲੋਕਾਂ ਖਾਤਰ ਜੇ ਅਸੀਂ ਆ ਲੋਕਾਂ ਖਾਤਰ ਆਪਦਾ ਆਪਣਾ ਯੂਜ਼ ਕਰਵਾ ਸਕਦੇ ਹਾਂ ਉਹਨਾਂ ਲੀਡਰਾਂ ਖਾਤਰ ਕਰਵਾ ਸਕਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਵੀ ਧੱਕੇ ਸ਼ਾਹੀਆਂ ਕੀਤੀਆਂ ਫਿਰ ਅਸੀਂ ਯਾਰ ਆਪਦੇ ਲੋਕਾਂ ਖਾਤਰ ਯੂਜ਼ ਹੋਵਾਂਗੇ ਅਸੀਂ ਉਹਨਾਂ ਖਾਤਰ ਕਿਉਂ ਯੂਜ਼ ਹੋਈਏ ਜਿਨ੍ਹਾਂ ਨੇ ਸਾਡੇ ਨਾਲ ਧੱਕਾ ਕਰਿਆ ਠੀਕ ਹੈ ਮੇਰੇ ਪਿਓ ਹੋਣੇ 2009 ਦੇ ਵਿੱਚ ਝੂਠੇ 307 ਦੇ ਪਰਚੇ ਮੇਰੇ 'ਤੇ 6 ਪਰਚੇ ਹੈ ਨਾ ਵੀ ਯਾਰ ਅਸੀਂ ਫਿਰ ਉਹੋ ਜਿਹੇ ਬੰਦੇ ਜਿਨ੍ਹਾਂ ਦੇ ਪਿੱਛੇ ਅਸੀਂ ਪਰਚੇ ਵੀ ਕਰਵਾਏ ਡਾਂਗਾਂ ਵੀ ਖਾਧੀਆਂ ਉਹਨਾਂ ਨੂੰ ਜੇ ਅਸੀਂ ਉਹਨਾਂ ਨੂੰ ਦੁਬਾਰੇ ਬਣਾਉਣਾ ਹੈ ਫਿਰ ਅਸੀਂ ਆਪਦੇ ਆਪ ਨੂੰ ਕਿਉਂ ਨਹੀਂ ਬਣਾ ਸਕਦੇ ਉਹਨਾਂ ਵਾਸਤੇ ਜਿਨ੍ਹਾਂ ਨੂੰ ਸਾਡੀ ਲੋੜ ਹੈ ਠੀਕ ਹੈ ਕਿਸੇ ਹੋਰ ਦੀ ਥਾਂ 'ਤੇ ਕਿਸੇ ਹੋਰ ਨੂੰ ਮੈਂ ਆਹ ਵੋਟਾਂ ਸੀ ਹੈ ਨਾ ਮੈਨੂੰ ਹਰੇਕ ਬੰਦੇ ਨੇ ਕਹਿਣਾ ਵੀ ਬਾਈ ਆ ਆਪਾਂ ਪ੍ਰਚਾਰ ਕਰੀਏ ਆਹ ਪ੍ਰਚਾਰ ਕਰੀਏ ਅਸੀਂ ਉਹਨਾਂ ਖਾਤਰ ਪ੍ਰਚਾਰ ਕਿਉਂ ਕਰੀਏ ਜਿਹੜਾ ਸਾਡਾ ਨੁਕਸਾਨ ਕਰਦੇ ਆ ਅਸੀਂ ਉਹਨਾਂ ਖਾਤਰ ਪ੍ਰਚਾਰ ਕਰੀਏ ਜਿਨ੍ਹਾਂ ਦਾ ਅਸੀਂ ਫਾਇਦਾ ਕਰ ਸਕਦੇ ਹਾਂ ਠੀਕ ਹੈ ਘੱਟੋ ਘੱਟ ਕੱਲ੍ਹ ਨੂੰ ਮੈਂ ਤਾਂ ਕਹਿਣ ਜੋਗਾ ਹੋਊਂਗਾ ਯਾਰ ਵੀ ਹਾਂ ਮੈਂ ਤਾਂ ਮੈਂ ਆਹ ਸਿਸਟਮ ਕਰ ਰਿਹਾ ਯਾਰ ਮੈਂ ਤਾਂ ਹੁਣ ਕੋਸ਼ਿਸ਼ ਕਰੂੰਗਾ ਵੀ ਜਿੰਨਾ ਯਾਰ ਮੇਰਾ ਫੋਨ ਘੰਟੀ ਵਾਂਗੂ ਚੱਲੇ ਹੈ ਨਾ ਮੇਰੇ ਜਿਹੜੇ ਇੱਥੇ ਲੋਕ ਨੇ ਮੈਂ ਇੱਥੇ ਕੁਛ ਨਾ ਕੁਛ ਲਿਆ ਸਕਾਂ ਠੀਕ ਹੈ ਕਿਸੇ ਨਾ ਕਿਸੇ ਦੀ ਹੈਲਪ ਕਰਦਾ ਮੈਂ ਨਹੀਂ ਵਾਅਦਾ ਕਰਦਾ ਵੀ ਜੇ ਹੁਣ ਅੱਜ ਸਾਰੇ ਕਹਿ ਰਹੇ ਆ ਮੇਰੀਆਂ ਨਾਲੀਆਂ ਮੇਰੀਆਂ ਗਲੀਆਂ ਮੈਨੂੰ ਨਹੀਂ ਪਤਾ ਵੀ ਮੈਂ ਕੀ ਕਰ ਸਕਦਾ ਕੀ ਨਹੀਂ ਕਰਦਾ ਪਰ ਜਿੱਥੋਂ ਤੱਕ ਹੋਊਗਾ ਹੈ ਨਾ ਜਿਹੜਾ ਜਿੱਥੋਂ ਤੱਕ ਪੋਸੀਬਲ ਹੋਊਗਾ ਤਾਂ ਪਹਿਲਾਂ ਜਦੋਂ ਕੁਛ ਨਹੀਂ ਸੀਗੀ ਉਦੋਂ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਜਦੋਂ ਬਾਬੇ ਦੀ ਕਿਰਪਾ ਨਾਲ ਕੁਛ ਅੱਗੇ ਬਣਾਂਗੇ ਤਾਂ ਉਦੋਂ ਵੀ ਕਰਾਂਗੇ ਕਿਵੇਂ ਹੁਣ ਸਿੱਧੂ ਮੂਸੇ ਵਾਲੇ ਨੂੰ ਹਰੇਕ ਜਵਾਕ ਆ ਕੇ ਫੜਾਉਂਦਾ ਮੋਢੇ ਤੋਂ ਬਾਈ ਫੋਟੋ ਕਰਾਉਣੀਆਂ ਗਨ ਮਿਹਨਤ ਨਹੀਂ ਵੱਧ ਜਾਣਗੇ ਕਿਤੇ ਫੈਨ ਤੁਹਾਡੇ ਤੱਕ ਪਹੁੰਚ ਹੀ ਨਾ ਕਰ ਸਕਣ ਕਿਤੇ ਕੁਛ ਇੱਦਾਂ ਦਾ ਤਾਂ ਨਹੀਂ ਹੋਜੂ ਤੁਸੀਂ ਮੈਨੂੰ ਦੱਸੋ ਗਨ ਮਿਹਨਤ ਦਾ ਮੇਰੇ ਕੋਲ ਘੱਟੋ ਘੱਟ 10 ਸਾਲ ਹੋ ਗਿਆ ਹਾਈ ਫਾਈ ਸਿਕਿਉਰਿਟੀ ਹੋ ਜਾਣੇ ਆ ਬਾਈ ਨਹੀਂ ਨਹੀਂ ਹਾਈ ਫਾਈ ਸਿਕਿਉਰਿਟੀ ਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਲੋਕਾਂ ਨੂੰ ਮਿਲਣਾ ਛੱਡ ਦਾਂਗੇ ਤੁਹਾਨੂੰ ਪਤਾ ਸਿੱਧੂ ਮੂਸੇ ਵਾਲਾ ਉਸੇ ਤਰ੍ਹਾਂ ਤਾਂ ਮੈਨੂੰ ਇੱਕ ਗੱਲ ਦੱਸ ਬਾਈ ਆਹ ਹੁਣ ਨਾ ਗੱਡੀ 'ਚ ਆਉਂਦੇ ਉਹਨੇ ਨੂੰ ਮੈਨੂੰ ਘੱਟੋ ਘੱਟ 5 ਨਿਊਜ਼ ਚੈਨਲਾਂ ਨੇ ਫੋਨ ਕਰਿਆ ਬਾਈ ਇੰਟਰਵਿਊ ਲਈ ਟਾਈਮ ਦੇ ਦਿਓ ਇੰਟਰਵਿਊ ਦੇ ਦਿਓ ਤੂੰ ਉੱਥੇ ਖੜਾ ਸੀ ਤੂੰ ਉੱਥੋਂ ਚੁੱਪ ਸਿੱਧਾ ਆਇਆ ਮੈਨੂੰ ਮੈਕ ਲੈ ਕੇ ਕੁਐਸਚਨ ਪੁੱਛਿਆ ਕਿਉਂਕਿ ਇਹ ਮਾਣ ਹੁੰਦਾ ਬਾਈ ਮਾਣ ਵੀ ਹੁੰਦਾ ਸਾਨੂੰ ਆਮ ਪਿਆਰੇ ਨੇ ਸਾਨੂੰ ਖਾਸ ਨਹੀਂ ਪਿਆਰੇ ਹੈ ਨਾ ਸ਼ੁਰੂ ਤੋਂ ਮੇਰੀ ਸਟ੍ਰੈਟੇਜੀ ਰਹੀ ਹੈ ਜਿਹੜਾ ਮਹਿੰਗੀ ਗੱਡੀ ਲੈ ਕੇ ਆਊਗਾ ਉਹਨੂੰ ਮੈਂ ਬੇਸ਼ੱਕ ਨਾ ਮਿਲਾਂ ਪਰ ਜਿਹੜਾ ਚੱਪਲਾਂ 'ਚ ਆ ਗਿਆ ਨਾ ਉਹਨੂੰ ਮੈਂ ਹਮੇਸ਼ਾ ਬਿਠਾਇਆ ਵੀ ਆਇਆ ਯਾਰ ਕੋਈ ਰੋਟੀ ਖਾਣੀ ਹੈ ਬਾਈ ਪਾਣੀ ਛੁੱਟਣਾ ਵੀ ਅਸੀਂ ਆਹ ਗਰਾਊਂਡਡ ਸਥਿਤੀ 'ਚੋਂ ਨਿਕਲੇ ਹੋਏ ਲੋਕ ਹਾਂ ਵੀ ਪਤਾ ਨਹੀਂ ਯਾਰ ਮੈਨੂੰ ਨਹੀਂ ਪਤਾ ਮੈਂ ਸਹੀ ਹਾਂ ਜਾਂ ਗਲਤ ਹਾਂ ਰੱਬ ਨਾ ਕਰੇ ਵੀ ਮੈਂ ਗਲਤ ਹੋਵਾਂ ਕੱਲ੍ਹ ਨੂੰ ਹੈ ਨਾ ਵੀ ਅੱਜ ਜੋ ਮੈਨੂੰ ਲੋਕ ਕਹਿ ਰਹੇ ਨੇ ਵੀ ਇਹ ਤਾਂ ਐਂ ਕਰਤਾ ਲੋਕਾਂ ਦਾ ਕੰਮ ਮੈਂ ਕਹਿਣਾ ਹੈ ਨਾ ਅਤੇ ਉਹ ਆਪਦੀ ਜਗ੍ਹਾ ਸਹੀ ਵੀ ਹੈ ਸ਼ਾਇਦ ਜੋ ਕ੍ਰਿਟੀਸਿਜ਼ਮ ਕਰਨਗੇ ਤਾਂ ਕ੍ਰਿਟੀਸਿਜ਼ਮ ਹਮੇਸ਼ਾ ਬੰਦੇ ਨੂੰ ਤਕੜਾ ਹੀ ਕਰਦਾ
ਠੀਕ ਹੈ ਨਾ। ਸੋ ਇਹ ਗੱਲਾਂ ਨੇ ਆਪਾਂ ਨੂੰ ਇਹ ਕੁਐਸਚਨ ਇਕੱਲਾ ਮੈਂ ਇਕੱਲਾ ਇਹ ਨਹੀਂ ਕਹਿੰਦਾ ਵੀ ਮੈਂ ਜੁਆਇਨ ਕੀਤੀ, ਹੋਰ 100 ਕਲਾਕਾਰ ਉਹਨਾਂ ਨੇ ਕਿਉਂ ਨਹੀਂ ਜੁਆਇਨ ਕਰੀ, ਠੀਕ ਹੈ, ਕਿਉਂਕਿ ਡਰਦੇ ਨੇ, ਉਹ ਡਰਦੇ ਨੇ ਲੋਕਾਂ ਦੇ ਕ੍ਰਿਟੀਸਿਜ਼ਮ ਤੋਂ ਵੀ ਯਾਰ ਸਾਨੂੰ ਲੋਕ ਸਾਡੇ ਚਾਰ ਸੁਣਨ ਵਾਲੇ ਨੇ ਉਹਨਾਂ ਟੁੱਟ ਜਾਣ, ਸਾਡੇ ਚਾਰ ਜਿਹੜੇ ਸ਼ੋਅ ਲੱਗਦੇ ਨੇ ਉਹਨਾਂ ਬੰਦ ਹੋ ਜਾਣ, ਹੈ ਨਾ, ਵੀ ਯਾਰ ਫਿਰ ਮੈਨੂੰ ਇਹ ਦੱਸੋ ਵੀ ਫਿਰ ਆਊਗਾ ਕੌਣ, ਠੀਕ ਹੈ, ਤੁਸੀਂ ਬੋਤਲਾਂ ਲੈ ਕੇ ਵੋਟਾਂ ਪਾਉਣੀਆਂ, ਫਿਰ ਉਹ ਤਾਂ ਟੂਹੇ 'ਤੇ ਡਾਂਗਾ ਖਾਣੀਆਂ ਸਾਰੀ ਜ਼ਿੰਦਗੀ, ਫਿਰ ਤਾਂ ਐਂ ਚੱਲੀ ਚੱਲੋ, ਹੈ ਨਾ, ਜੇ ਕੋਈ ਬੰਦਾ ਆਉਂਦਾ ਤੁਸੀਂ ਉਹਨੂੰ ਤੁੰਨ ਤੁੰਨ ਮਾਰ ਦਿਓਗੇ ਵੀ ਆਹ ਹੈ, ਫਿਰ ਕੌਣ ਆਊਗਾ। ਮੇਰੇ ਤੋਂ ਪਹਿਲਾਂ ਕਿਸੇ ਕਲਾਕਾਰ ਨੇ ਅਨਾਊਂਸ ਕੀਤਾ ਸੀ ਮੈਂ ਫਲਾਨੀ ਪਾਰਟੀ ਤੋਂ ਆਉਣਾ, ਉਹਨੂੰ ਉਨਾ ਚਿਰ ਤੁੰਨੀ ਗਏ ਤੁੰਨੀ ਗਏ ਤੁੰਨੀ ਗਏ ਜਿੰਨਾ ਚਿਰ ਉਹ ਕਹਿਗੀ ਮੈਂ ਨਹੀਂ ਜੁਆਇਨ ਕਰਦੀ ਕਿਸੇ ਨੂੰ। ਉਹ ਯਾਰ ਘੱਟੋ ਘੱਟ ਕਿਸੇ ਪਾਰਟੀ ਨੂੰ ਜੁਆਇਨ ਕਰਦੇ, ਨਵੇਂ ਬੰਦੇ ਤਾਂ ਆਉਣ ਦਿਓ, ਜੋ ਹੀ ਪੁਰਾਣੇ ਸੱਪ ਖੁੰਡ ਬੈਠੇ ਰਹੇ ਉਹਨਾਂ ਨੇ ਕਿਹਦੀ ਬਾਤ ਪੁੱਛਣ ਲੈਣੀ ਹੈ, ਜੋ 20 ਸਾਲਾਂ ਤੋਂ ਪਹਿਲਾਂ ਆਇਆ ਉਹ ਹੀ ਤੁਹਾਡੇ ਨਾਲ ਹੁਣ ਹੋਈ ਜਾਣਾ, ਹੈ ਨਾ। ਵੀ ਯਾਰ ਥੋੜ੍ਹਾ ਜਿਹਾ ਸੋਚ 'ਚ ਬਦਲਾਅ ਕਰੋ, ਮੈਨੂੰ ਨਹੀਂ ਫਰਕ ਪੈਂਦਾ, ਮੇਰੀਆਂ ਟੂਮਾਂ ਨਹੀਂ ਲੈਣੀਆਂ, ਠੀਕ ਆ, ਲੱਖ ਬੰਦਾ ਗਾਲ ਕੱਢਦਾ ਹੁਣ 2 ਕੱਢ ਲਓ, ਕੋਈ ਇਸ਼ੂ ਨਹੀਂ ਪੈਂਦਾ, ਜੋ ਜਿਹਦੇ ਨਾਲ ਪਰਮਾਤਮਾ ਹੁੰਦਾ ਨਾ ਇਹ। ਪਰ ਮੈਂ ਨਹੀਂ ਕਹਿੰਦਾ ਵੀ ਮੈਂ ਕਰਿਆ, ਮੈਂ ਕਹਿੰਦਾ ਵਾਹਿਗੁਰੂ ਕਰਵਾ ਰਿਹਾ ਜੋ ਕਰਵਾ ਰਿਹਾ, ਠੀਕ ਹੈ ਨਾ। ਅਤੇ ਹਮੇਸ਼ਾ ਇਸ ਚੀਜ਼ ਦੀਆਂ ਗਵਾਹ ਨੇ, ਲੋਕ ਕਹਿੰਦੇ ਨੇ ਪੋਸਟਾਂ ਡਿਲੀਟ ਕਰਤੀਆਂ, ਉਹ ਕਰਤਾ, ਬਹੁਤ ਕਰਤਾ, ਜਿਹੜਾ ਗਲਤ ਸੀ ਉਹਨੂੰ ਅੱਜ ਵੀ ਗਲਤ ਕਹਿੰਦੇ ਹਾਂ, ਕੱਲ੍ਹ ਨੂੰ ਵੀ ਕਹਾਂਗੇ ਅਤੇ ਪਹਿਲਾਂ ਵੀ ਕਹਿੰਦੇ ਰਹੇ ਹਾਂ, ਅਤੇ ਜਿਹੜਾ ਅੱਗੇ ਗਲਤ ਕਰੂ ਉਹਨੂੰ ਰੋਕਾਂਗੇ, ਠੋਕਾਂਗੇ ਅਤੇ ਬੋਲ ਕੇ ਕਹਾਂਗੇ ਭਾਈ ਤੂੰ ਗਲਤ ਹੈ, ਅਸੀਂ ਤੇਰੇ ਖਿਲਾਫ਼ ਹਾਂ। ਅਤੇ ਇਹ ਕਹਿਣ ਦੀ ਹਿੰਮਤ ਸਾਰਿਆਂ 'ਚ ਨਹੀਂ ਹੁੰਦੀ, ਕੋਈ ਨੁਕਸਾਨ ਝੱਲਣ ਦੇ ਝੱਲਣ ਦੇ ਕਾਬਲ ਨਹੀਂ ਹੁੰਦਾ, ਅਗਲਾ ਕਹਿੰਦਾ ਵੀ ਯਾਰ ਮੈਂ ਕੀ ਲੈਣਾ ਕਿਸ ਚੀਜ਼ ਤੋਂ। ਸੋ ਮੈਂ ਇਹ ਵੀ ਨਹੀਂ ਕਹਿੰਦਾ ਵੀ ਮੈਂ ਤੁਹਾਡੇ 'ਤੇ ਕੋਈ ਤਰਸ ਕਰ ਰਿਹਾ ਜਾਂ ਕੁਛ ਹੋਰ ਕਰ ਰਿਹਾ, ਪਰ ਮੇਰੀ ਇੰਨੀ ਕੁ ਗੱਲ ਹੈ ਵੀ ਟੂ ਅਰਲੀ ਨਾ ਕਰਿਆ ਕਰੋ ਸਰਟੀਫਿਕੇਟ ਦੇਣ ਲਈ, ਸਰਟੀਫਿਕੇਟ ਦੇਣ ਨੂੰ ਸਾਰੀ ਜ਼ਿੰਦਗੀ ਪਈ ਹੈ, ਪਹਿਲਾਂ ਵੀ ਤੁਸੀਂ ਬਹੁਤਿਆਂ ਨੂੰ ਦਿੱਤੇ ਨੇ, ਹੈ ਨਾ, ਮਿੰਟੋ ਮਿੰਟੀ ਦੇ ਦਿਓ, ਪਰ ਥੋੜ੍ਹਾ ਟਾਈਮ ਲਓ, ਉਹਨੂੰ ਦੇਖੋ ਕਰ ਕੀ ਰਿਹਾ, ਉਹਦੇ ਪਿੱਛੇ ਉਹਦੇ ਕੀ ਰੀਜ਼ਨ ਨੇ, ਹੈ ਨਾ, ਉਹ ਕਰਨਾ ਕੀ ਚਾਹੁੰਦਾ। ਵੀ ਪਹਿਲੀ ਜੇ ਆਪਾਂ ਆਪਦੇ ਬਾਰੇ ਬੋਲ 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 ਕਿਸੇ ਨੂੰ ਇੰਨਾ ਨੈਗੇਟਿਵ ਕਰ ਦਿਓਗੇ, ਨੈਗੇਟਿਵ ਤਾਂ ਤੁਸੀਂ ਮੈਨੂੰ ਇਹ ਦੇਖ ਲਓ ਵੀ ਮੈਂ ਹੁਣ ਮੇਰੇ ਜ਼ਿਲ੍ਹੇ 'ਚ ਹਾਂ, ਇੱਥੇ ਵੀ ਘੱਟੋ ਘੱਟ ਮੈਂ ਕਹਿੰਦਾ ਵੀ 20-30% ਹੋਣਗੇ ਜਿਹੜੇ ਮੇਰੀ ਸੋਚ ਨਾਲ ਸਹਿਮਤ ਨਹੀਂ ਹੋਣਗੇ, ਹੁੰਦੇ ਨੇ, ਕਿਉਂਕਿ ਉਹ ਵਿਚਾਰੇ ਉਹਨਾਂ ਨੂੰ ਆਦਤ ਪੈ ਗਈ ਉਹਨਾਂ ਨਾਲ ਰਹਿਣ ਦੀ, ਜਿਹੜੇ ਬੰਦੇ ਉਹਨਾਂ ਨੂੰ ਕਹਿੰਦੇ ਨੇ ਵੀ ਫਲਾਨਿਆਂ ਤੈਨੂੰ ਫਲਾਨਾ ਲਾ ਦੂੰ, ਤੈਨੂੰ ਫਲਾਨਾ ਲਾ ਦੂੰ, ਇਹ ਚੀਜ਼ਾਂ ਹੁੰਦੀਆਂ ਨੇ। ਮੈਂ ਉਹਨਾਂ ਨਾਲ ਕੋਈ ਗੁੱਸੇ ਨਹੀਂ, ਪਰ ਜਦੋਂ ਕਿਤੇ ਨਾ ਕਿਤੇ ਸੁਧਾਰ ਆਊਗਾ, ਉਹਨਾਂ ਨੂੰ ਸੱਚੀਓ ਅੱਖਾਂ ਖੁੱਲਣਗੀਆਂ ਵੀ ਯਾਰ ਐਂ ਵੀ ਦੁਨੀਆ ਲੰਘ ਸਕਦੀ ਸੀ, ਸਾਲੇ ਐਂ ਵੀ ਹੋ ਸਕਦਾ ਸੀ, ਤਾਂ ਆਪ ਹੀ ਪਤਾ ਲੱਗ ਜਾਣਾ। ਸਿੱਧੂ ਭਾਈ, ਅਮਿਤਾਭ ਬੱਚਨ ਨੇ ਕਾਂਗਰਸ ਜੁਆਇਨ ਕਰੀ ਸੀ, ਕਿਤੇ ਨਾ ਕਿਤੇ ਉਹ ਕਹਿੰਦਾ ਮੈਨੂੰ ਹਾਲੇ ਮੇਰੀ ਉਹ ਮੇਰੀ ਜ਼ਿੰਦਗੀ ਦਾ ਇੱਕ ਗਲਤ ਡਿਸੀਜਨ ਸੀ ਵੀ ਮੈਂ ਰਾਜਨੀਤੀ ਦੇ ਵਿੱਚ ਵੱਗ ਗਿਆ, ਮੇਰਾ ਕੈਰੀਅਰ ਸਫਲ ਸੀ। ਉਹ ਅਜੇ ਤੱਕ ਉਸ ਗੱਲ ਨੂੰ ਕਈ ਇੰਟਰਵਿਊ ਦੇ ਵਿੱਚ ਕਹਿ ਚੁੱਕਿਆ, ਕਿਤੇ ਕੋਈ ਜਾ ਕੇ ਕਿਤੇ ਬਾਅਦ ਦੇ ਵਿੱਚ ਕੋਈ ਇਸ ਤਰ੍ਹਾਂ ਤਾਂ ਨਹੀਂ ਹੋਊਗਾ? ਇਹ ਯਾਰ ਮੈਂ ਤੁਹਾਨੂੰ ਕਹੀ ਜਾਂਦਾ ਵੀ ਦੇਖ, ਮੈਂ ਜੋਤਿਸ਼ੀ ਤਾਂ ਹੈ ਨਹੀਂ, ਜਾਂ ਮੈਂ ਕੋਈ ਪਰਮਾਤਮਾ ਨੇ ਵੀ ਮੈਨੂੰ ਆਉਣ ਵਾਲੇ ਟਾਈਮ ਦਾ ਪਤਾ ਹੈ, ਇਹ ਮੈਨੂੰ ਇਹਦੇ ਲਈ ਮੈਂ ਆਪ ਕੌਨਫੀਡੈਂਟ ਰਹੂੰਗਾ, ਫੈਸਲੇ ਲਈ ਮੈਂ ਸਹੀ ਕੀਤਾ ਜਾਂ ਮੈਂ ਗਲਤ ਕੀਤਾ। ਦੇਖੋ ਝਟਕਾ ਤਾਂ ਬੁਰਾ ਤਾਂ ਸਾਰਿਆਂ ਨੂੰ ਲੱਗਦਾ, ਮੇਰੇ ਕੱਲ੍ਹ 6.9 million ਫੋਲੋਅਰ ਸੀ, 6.8, ਹੈ ਨਾ, ਅਤੇ ਮੈਨੂੰ ਕਈ ਬੰਦੇ ਨੇ ਕਿਹਾ ਬਾਈ ਫੇਕ ਕਰਵਾ ਲੈ, ਮੈਂ ਯਾਰ ਫਿਰ ਕੀ ਹੋ ਗਿਆ, ਸਗੋਂ ਨਹੀਂ ਜਿਹਨਾਂ ਨੂੰ ਨਹੀਂ ਚੰਗਾ ਲੱਗਿਆ ਵਧੀਆ ਨਿਕਲ ਗਏ। ਯਾਰ ਉਹ ਮੇਰੇ ਕੰਮ ਨੇ ਵਧਾਉਣੇ ਆ, ਉਹ ਮੇਰੀਆਂ ਗੱਲਾਂ ਨੇ ਨਹੀਂ ਵਧਾਉਣੇ। ਅੱਛਾ ਭਾਈ, ਨਾਲ ਕੰਮ ਦੇ ਨਾਲ ਨਾਲ ਗਾਣੇ ਆਉਂਦੇ ਰਹਿਣਗੇ ਉਸੇ ਤਰ੍ਹਾਂ? ਗਾਣੇ ਮੇਰੇ, ਗਾਣੇ ਤਾਂ ਮੈਂ ਜ਼ਿੰਦਗੀ ਭਰ ਨਹੀਂ ਛੱਡਦਾ। ਕਿਤੇ ਐਂ ਤਾਂ ਨਹੀਂ ਹੋਜੂਗਾ ਵੀ ਹੁਣ ਦਬਾਅ ਪੈ ਜੂਗਾ ਕੰਮ ਦਾ ਨਾ? ਯਾਰ ਦਬਾਅ ਪਈ ਜਾਵੇ, ਗਾਉਣਾ ਮੇਰਾ ਕੰਮ ਨਹੀਂ, ਮੇਰਾ ਸ਼ੌਂਕ ਹੈ, ਹੈ ਨਾ, ਕੰਮ ਕੁਛ ਹੋਰ ਚੀਜ਼ ਹੁੰਦੀ ਹੈ, ਕੰਮ ਬੰਦਾ ਮਜ਼ਬੂਰੀ 'ਚ ਕਰਦਾ, ਸ਼ੌਂਕ ਬੰਦਾ ਆਪਦੀ ਰੂਹ ਦੀ ਖੁਰਾਕ ਲਈ ਕਰਦਾ। ਮਿਊਜ਼ਿਕ ਤਾਂ ਆਈ ਜਾਣਾ, ਮਿਊਜ਼ਿਕ ਤਾਂ ਅਗਲਾ ਆ ਮਹੀਨੇ ਵੀ ਗਾਣਾ ਆਉਣਾ, ਠੀਕ ਹੈ, ਵੋਟਾਂ ਤੋਂ ਬਾਅਦ ਵੀ ਬਹੁਤ ਕੁਛ ਆਉਣਾ, ਠੀਕ ਹੈ, ਇਹ ਚੀਜ਼ਾਂ ਆਈ ਜਾਣਗੀਆਂ। ਵੀ ਉਹ ਲੂਜ਼ ਕਰਨ ਵਾਲੀ ਚੀਜ਼ ਨਹੀਂ ਹੈਗੀ ਵੀ ਮੈਂ ਕਲਾਕਾਰੀ ਲੂਜ਼ ਕਰ ਦੂੰ, ਕਲਾਕਾਰੀ ਤਾਂ ਮੈਂ ਛੱਡ ਹੀ ਨਹੀਂ ਸਕਦਾ, ਚਾਹੇ ਮੇਰੇ ਗਾਣੇ ਚੱਲਣ ਜਾਂ ਨਾ, ਆਪਾਂ ਤਾਂ ਆਪਦਾ ਟੋਟਕਾ ਛੱਡ ਦਿਆ ਕਰਨਾ, ਸੁਣੋ ਚਾਹੇ ਨਾ ਸੁਣੋ, ਠੀਕ ਹੈ। ਜਿੰਨੇ ਕੁ ਸੋਰਸਿਸ ਚਾਹੀਦੇ ਸੀ ਪਰਮਾਤਮਾ ਦੀ ਕਿਰਪਾ ਨਾਲ, ਗਾਇਕੀ ਨੇ ਬਹੁਤ ਕੁਛ ਦਿੱਤਾ, ਮੇਰਾ ਰਹਿਣ ਬਸੇਰਾ ਹੋ ਗਿਆ, ਘਰ ਬਣ ਗਿਆ, ਮੇਰੇ ਕੋਲ 4 ਛਿੱਲੜਾਂ ਦਾ ਇੰਤਜ਼ਾਮ ਹੋ ਗਿਆ, ਮੇਰੀ ਜ਼ਿੰਦਗੀ ਸੌਖੀ ਲੰਘ ਸਕਦੀ ਹੈ, ਪਰ ਮੈਂ ਸੈਟਿਸਫਾਈਡ ਨਹੀਂ, ਮੈਂ ਮਿਊਜ਼ਿਕ 'ਚ ਵੀ ਬਹੁਤ ਕੁਛ ਕਰਨਾ, ਠੀਕ ਹੈ, ਅਤੇ ਕੋਸ਼ਿਸ਼ ਨਾਲ ਨਾਲ ਕੋਸ਼ਿਸ਼ ਕਰਨੀ ਹੈ ਵੀ 4 ਭਰਾਵਾਂ ਦੀ ਕੁਛ ਨਾ ਕਿਸੇ ਪਾਸਿਓਂ ਹੈਲਪ ਕੀਤੀ ਜਾ ਸਕੇ। ਬਾਈ ਦਾ ਸਮਾਂ ਬਹੁਤ ਕੀਮਤੀ ਹੈ, ਪਰ ਮੈਂ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦੇ ਜਾਂਦੇ। ਕੈਪਟਨ ਸਾਹਿਬ ਕਹਿੰਦੇ ਕਾਂਗਰਸ ਨੇ ਬਹੁਤ ਗਲਤ ਕੀਤਾ, ਕਹਿੰਦੇ ਵੀ ਗੈਂਗਸਟਰਾਂ ਨੂੰ ਪ੍ਰਮੋਟ ਕਰਨ ਵਾਲੇ ਨਾਲ ਲਾ ਲਿਆ। ਦੇਖੋ ਕੈਪਟਨ ਸਾਹਿਬ, ਮੈਥੋਂ ਮੈਂ ਕਹਿੰਦਾ ਵੀ 64 ਉਮਰ ਦੇ ਹੋਣਗੇ ਮੇਰੇ, ਘੱਟੋ ਘੱਟ ਦਾਦਾ ਜੀ ਦੀ ਉਮਰ ਦੇ ਹੋਣਗੇ ਨਾ, ਅਤੇ ਸਾਡੇ ਪਿਓਾਂ ਨੇ ਉਹਨਾਂ ਪਿੱਛੇ ਟੂਹੇ 'ਚ ਡਾਂਗਾਂ ਖਾਧੀਆਂ ਨੇ, ਪਰਚੇ ਕਰਵਾਏ ਨੇ ਝੂਠੇ, ਚਲੋ ਜੇ ਉਹ ਕਹਿੰਦੇ ਨੇ ਇਸ ਕਾਬਲ ਸਮਝੇ, ਮੈਨੂੰ ਗੈਂਗਸਟਰ ਸਮਝਿਆ, ਤਾਂ ਮੈਂ ਇਹੀ ਚੀਜ਼ ਕਹਿਣੀ ਚਾਹੁੰਦਾ ਵੀ ਚਲੋ ਠੀਕ ਹੈ, ਜੇ ਤੁਹਾਨੂੰ ਮੈਂ ਗੈਂਗਸਟਰ ਲੱਗਦਾ ਤਾਂ 4 ਸਾਲ ਤੁਹਾਡੀ ਸਰਕਾਰ ਸੀ, ਜੇ ਗੈਂਗਸਟਰ ਸੀ ਫੜ ਕੇ ਅੰਦਰ ਕਰ ਦਿੰਦੇ, ਠੀਕ ਹੈ। ਦੂਜੀ ਗੱਲ ਇਹ ਹੈ ਵੀ ਗੱਲਾਂ ਕਰਨੀਆਂ ਸੌਖੀਆਂ ਨੇ ਜੀ, ਮੈਂ ਉਹਨਾਂ ਦੀ ਪ੍ਰਤੀਕਿਰਿਆ ਦੁਨੀਆ ਬੋਲਦੀ ਹੈ ਉਹਨਾਂ ਬਾਰੇ, ਠੀਕ ਹੈ, ਮੈਂ ਕਹਿੰਦਾ ਵੀ ਮੈਂ ਇਸ ਕਾਬਲ ਹੋਇਆ ਜੇ ਮੇਰੇ ਬਾਰੇ ਉਹ ਬੋਲ ਰਹੇ ਨੇ, ਸ਼ਾਇਦ ਉਹਨਾਂ ਨੂੰ ਕੋਈ ਨਾ ਕੋਈ ਝਟਕਾ ਲੱਗਿਆ ਵੀ ਇਹ ਕਿਉਂ ਆਇਆ। ਕਈ ਬੰਦਿਆਂ ਨੇ ਪਾਈਆਂ, ਕਹਿੰਦੇ ਕੈਪਟਨ ਸਾਹਿਬ ਨੇ ਨਹੀਂ ਪਾਈਆਂ, ਬਹੁਤ ਬੰਦਿਆਂ ਨੇ ਪਾਈਆਂ ਨਾ, ਮੈਨੂੰ ਉਸ 'ਚ
क्योंकि 1984 का मेन रीज़न मनिया जा रहा कि पॉलिटिक्स इन्होंने ज्वाइन की है तो कांग्रेस ही क्यों ज्वाइन की ये आप जवाब मिल गया कि इन्होंने फैमिली जिदा कि इन्होंने माता जी पहला कांग्रेस पार्टी में ही तो उन्होंने मतलब कि पार्टी जी करके कांग्रेस ही चूज की है। ठीक है, ये एक जवाब मिल गया। दूजा जड़ा इन्होंने कहा कि मैं पॉलिटिक्स में एंटर नहीं होना। ठीक है, वो पता नहीं क्यों इन्होंने कहा मतलब कि बाद चो दो दिन बाद सीधा अनाउंस हो गया कि सिद्धू ने कांग्रेस ज्वाइन कर ली। उहदा रीज़न आई थिंक ये भी हो सकता है, एक वीडियो भी बड़ी वायरल हुई सी जो कॉन्फ्रेंस में बैठे सी तो नवजोत सिंह सिद्धू मूसेवाले नूं कह रहे थे कि बेटा चुप रही है ना, मतलब हो सकता कि पार्टी ने ही क्या होवे कि हजे कुछ भी ऑफिशियली अनाउंस नहीं करना, मतलब कि कुछ भी हो सकता है क्योंकि पॉलिटिक्स है, पॉलिटिक्स में बहुत कुछ होंदा। दूजी गल कि लाइक एक चीज़ लई जिगरा चाहिए वो मैनू लग्या बाई दा, क्योंकि सिंगरस जड़े है एक बड़ी सोहनी गल की बाई ने वो कि जड़े लोग जड़े सिंगरस आ मतलब वो जदों उन्हां दा करियर खत्म हो जाता ना सिंगिंग करियर जां एक्टिंग करियर उदों वह जड़े इहदे वल आउंदे आ लाइक विनोद खन्ना सन्नी देओल जां होर इदां दे जड़े तुसीं देखे होणे आ जदों उन्हां दा करियर खत्म हो जाता उदों पॉलिटिक्स विच आउंदे आ। बट इहदा चंगा भला चल रहा काम तो इन्हें पॉलिटिक्स में जरूरी क्यों समझा, क्योंकि वह कह रहा नित मेरे घर में किन्ने लोग आते हैं जेडे इस आस न आते हैं कि यह बंदा काफ़ी फेमस है तो ये शायद साडा काम कढ़वा दे, तो क्योंकि वो माता जी भी पॉलिटिक्स में दैन लोगों मेरे ख्याल ये उम्मीद जी है इन्हों ज़्यादा होएगी। ठीक है, तो इस करके उन्होंने समझा कि यह चीज़ करनी होवे। एंड ये भी हो सकता है कि इन्हों का सारा कुछ ये मतलब कि जो स्ट्रैटेजी है काफ़ी टाइम तो होवे आई नहीं है कि एक दिन च यह हो गया हो, बस अपनी पब्लिकली जी ये चीज़ हुण अनाउंस हुई है। सो रीज़न चाहे जो मर्जी होवे लोकां दा पॉलिटिक्स जेडे लोग आ चाहे वह MP MLA है उन्हां दे काम तो जाणिया जांदा है, वादे तो बहुत करदे सारे लोग करदे आ चाहे वह केजरीवाल होवे चाहे अपने चरणजीत सिंह चन्नी होवे चाहे बादल होवे चाहे कैप्टन होवे। ठीक है, वादे सब ने बहुत बहुत किए आ, बादल साहब तो कुछ ज़्यादा ही मार देंदे है गप्पां ते, पर गल वो आ हुण उन्ना चिर यकीन नहीं होना जिन्ना चिर लोग कम करके ना दिखाउण कि आह कम आए हो गया आह कम आए हो गया। ठीक है, सो कोई गल नहीं समा लगेगा इस चीज़ नूं हौली हौली ट्रैक ते आउंदा, कई लोगों ने समझ ली गल कई ने नहीं समझी पर बोलन दा स्टाइल बजदा सोहना कि आराम नाल उन्हें हर गल स्पष्ट जवाब दिता, कितें भी उन्होंने गोल मटोल करके आंसर देने की कोशिश नहीं की, मतलब लग रहा कि हाँ एक वधिया इंटरव्यू चल रहा। तुहाडी की राय है मैनूं कमेंट करके जरूर दसो एंड ठीक है, बाकी जो भी तुहाडी राय है मैनूं कमेंट करके दस दो ते मैं मिलूंगा तुहानूं किसी होर वीडियो, तद तक मैनूं दिओ इजाजत, सत श्री अकाल ते चक्की रखो इदां ही काम।